सतनाम करता पुरुष निरपौ निर्वय अकाल मूर्त अजुनी सैभंग गुरु प्रसाद जप आदि सत जुगाद सच है भी सच नानक होसी सच चोजी मेरे गोविंदा चोजी मेरे प्यारिया हर प्रभु मेरा चोजी जियो हर प्रभु मेरा चोजी जियो हर प्रभु मेरा चोजी चवर भगते मालिक जदो तो अटल दर्शन किया मेरा दे साईं सतगुरु तन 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 साहिब श्री गुरु ग्रंथ साहिब महाराज तिना दी पावन पवित्र हाजरियां दे जुड़ बैठे गुरु प्यारी सतसंग जी आसमो संतां बड़े बड़े पाजी संता दे जोग जो चढ़दी कला नौजवान सभा सोसाइटी वालों आसमो संगतां इलाके निवासियों के सहयोग के नाल सतगुरु धन धन साहिब श्री गुरु ग्रंथ साहिब महाराज तिना की रहनुमाई छतछा हेठ जो साहिब कमाल बादशाह दरवेश शहनशाह दे शहनशाह अमृत के दाते कलगियां वाले बाजां वाले महाराज सतगुरु धन धन गुरु गोबिंद सिंह जी महाराज तिना का 350 साल प्रकाश पुरब नूं समर्पित अते होले महल्ले दे संबंध विच जो अज रात दे विशेष कीर्तन दरबार सतगुरु धन धन गुरु ग्रंथ साहिब महाराज दी हाजरी अंदर चल रहे हैं ते आप जो संगतां बड़े प्यार ते श्रद्धा नाल वड्डे भाग पेटे गुरदेवा को अपराध मिटे हर सेवा वड्डियां भागां करके साधु जी दे दर्शन कर रहे ते मार्ग ने कोट अपराध कोट मैने कोई गिनती ही नहीं कोट मैने बिना गिनती तो अलग अपराध हुण की आपां अपराध कर रहे हैं गुरु चरणां में बैठे हैं पर अपराध वो कारे जिहड़े आए कीर्तन दरबार च जिहड़े सेवा कारे जोड़ियां की सेवा कारे साइकलां स्कूटरां की सेवा कारे जल छकाउण की सेवा कारे लंगर वरताउण की सेवा कारे वो तो मुबारक है बाकी जिहड़े कई संगतां बाद टोलियां बना के खड़ोते हैं आए कीर्तन दरबार गुरु का जस सरवण करन गुरु की वडियाईयां उपमा सरवण करन ते टोले बना के बाहर बैठे वो अपराध कुमारी श्री महाराज ने कोट अपराध मिटे हर सेवा जिहड़े बाकी सेवावां करे मुबारक तुसीं भी जिहड़ी सेवा करे बैठ के सत्संग सुनना ये बड़ा औखा है ते ये सब तो वड्डी सेवा क्योंकि महाराज ने सुनन वालियां नूं कहन वालियां तों तीन हिस्से वध दर्जा दित्ता पवित्र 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 पुनीत कहना बड़ा सौखा पर सुनना बड़ा औखा सो आओ साधु दे चरणां विच बेनती करांगा दास जिहड़े लंगर छकदे इधर उधर टहलदे गुरु चरणां विच आओ आ के गुरु चरणां दा जो दोत दा नित ओह माणीए महाराज जी कहते ना अंदर सच्चा नेहो
लाया की समय अपने तन मन हुए निहाल जाम देखा सामने साडा तन ते मन ताई निहाल होएगा जे गुरु दे अपन सन्मुख सामने बैठांगे सो आओ जो आप जी नाल हुक्म होया साधु जी दे बचना दी सांझ उस तो पहला कलगियां वाले पातशाह जिन्हां दा आपां 350 साल प्रकाश पुर मना रहे नाले होला महला मना रहे सो तिना दी बख्श कीती फतेह कोई रचना वांझी ना रहे जितनियां भी संतां गुरु चरणां च बैठियां हन मन व्यक्तियां नूं साधु जी दे चरणां नाल जोड़ के क्योंकि तन करके बैठे हां मन कई संतां दे घरां वाले पासे ਕਈਆਂ ਦੇ ਕੰਮਾਂ ਕਾਰਾਂ ਵਾਲੇ ਪਾਸੇ ਤੇ ਉਹ ਤਨ ਕਰਕੇ ਤਾਂ ਗੁਰੂ ਚਰਨਾਂ ਚ ਹਾਜ਼ਰ ਹਨ ਪਰ ਮਨ ਕਰਕੇ ਗੈਰ ਹਾਜ਼ਰ ਸੋ ਆਓ ਗੁਰੂ ਪਿਆਰਿਓ ਆਪਾਂ ਇਹ ਵੇਲਾ ਸਫਲਾ ਕਰੀਏ ਕਿਉਂਕਿ ਮਾਰਗ ਦੇ ਬਿਨ ਭਾਗਾਂ ਸਤ ਸੰਗ ਲਗੇ ਬਿਨਾਂ ਭਾਗਾਂ ਤੋਂ ਸਤ ਸੰਗ ਦੀ ਪ੍ਰਾਪਤੀ ਨਹੀਂ ਹੁੰਦੀ ਧੰਨਵਾਦ ਕਰੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ ਕਰੋ ਚੜ੍ਹਦੀ ਕਲਾ ਸੁਸਾਇਟੀ ਦਾ ਜਿਹਨਾਂ ਦੇ ਉਦਮ ਉਪਰਾਲੇ ਫਲਕਾ ਸਾਨੂੰ ਸਾਧੂ ਜੀ ਦੇ ਚਰਨਾਂ ਵਿੱਚ ਇਹ ਸੁਭਾਗਾ ਕਰੀਆਂ ਗੁਰੂ ਚਰਨਾਂ ਵਿੱਚ ਬੈਠਣ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ ਤੇ ਇਹ ਕੜੀਆਂ ਗੁਰੂ ਦੇ ਲੇਖੇ ਲਗਾ ਰਹੇ ਨਾ ਸਾਰੀ ਕੜੀ ਸੁਲੱਕਣੀ ਜਿਹੜੀ ਸ਼ੋਹ ਨਾਲ ਆਵੇ ਕਹਿੰਦੇ ਉਹ ਕੜੀ ਭਾਗਾਂ ਵਾਲੀ ਜਿਹੜੀ ਸ਼ੋਹ ਦੇ ਸ਼ਾ ਸਤਿਗੁਰੂ ਤਿਨਾਂ ਦੀ ਯਾਦ ਦੇ ਵਿੱਚ ਤਿਨਾਂ ਦੇ ਚਰਨਾਂ ਵਿੱਚ ਬੈਠ ਕੇ ਬਤੀਤ ਕੀਤੀ ਜਾਵੇ ਸੋ ਆਓ ਸਾਰੇ ਰਲ ਮਿਲ ਕੇ ਪਹਿਲਾਂ ਫਤਿਹ ਦਾ ਜਵਾਬ ਦਿਓ ਜੀ ਤੇ ਫਤਿਹ ਦਾ ਜਵਾਬ ਢਿੱਲਾ ਨਹੀਂ ਦੇਣਾ ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਕਿਹਾ ਵਚਨ ਕੀਤਾ ਜਿਹੜਾ ਫਤਿਹ ਢਿੱਲੀ ਬੁਲਾਵੇਗਾ ਉਹਦੇ ਕਾਰੇ ਢਿੱਲੇ ਜਿਹੜਾ ਫਤਿਹ ਗੱਜਵਾਈ ਕੇ ਬੁਲਾਵੇਗਾ ਉਹਦੀ ਹਰ ਦੀਵਾਨੇ ਹਰ ਮੈਦਾਨੇ ਫਤਿਹ ਹੋਵੇਗੀ ਸੋ ਹੁਣ ਆਪਾਂ ਮਨ ਦੇ ਝਾਤੀਆਂ ਮਾਰ ਲਈਏ ਕਿ ਆਪਾਂ ਆਪਣੀ ਜ਼ਿੰਦਗੀ ਦੀ ਜਾਂ ਕਾਰਜਾਂ ਦੀ ਫਤਿਹ ਕਰਾਉਣੀ ਤੇ ਢਿੱਲੇ ਰੱਖਣੀ ਸੋ ਆਓ ਗੱਜ ਗੱਜ ਕੇ ਫਤਿਹ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਦਾ 350 ਸਾਲ ਪ੍ਰਕਾਸ਼ ਪੁਰਬ ਜੋ ਸਮੁੱਚੀ ਇਨਸਾਨੀਅਤ ਨੇ ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਸਭ ਦੇ ਸਾਂਝੇ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਦਸ ਗੁਰੂ ਸਾਹਿਬਾਨ ਆਪਾਂ ਕਹਿੰਦੇ ਜ਼ਰੂਰ ਹਾਂ ਕਿ ਇਹ ਸਿੱਖਾਂ ਦੇ ਗੁਰੂ ਹਨ ਸਿੱਖਾਂ ਦੇ ਗੁਰੂ ਹਨ ਪਰ ਗੁਰੂ ਪਿਆਰਿਓ ਆਪਾਂ ਹੁਣੀ ਜਦੋਂ ਸਮਾਪਤੀ ਹੋਣੀ ਹੈ ਅਰਦਾਸ ਕਰਨੀ ਹੈ ਤੇ ਅਰਦਾਸ ਵਿੱਚ ਮਹਾਰਾਜ ਕੀ ਮੰਗਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬਤ ਦਾ ਭਲਾ ਹੁਣ ਇੱਥੇ ਗੁਰੂ ਨੇ ਕਿਹਾ ਸਿੱਖਾਂ ਦਾ ਭਲਾ ਤੇ ਹਿੰਦੂਆਂ ਦਾ ਭਲਾ ਤੇ ਮੁਸਲਮਾਨਾਂ ਦਾ ਭਲਾ ਤੇ ਈਸਾਈਆਂ ਦਾ ਭਲਾ ਤੇ ਬੋਧੀਆਂ ਦਾ ਭਲਾ ਤੇ ਜੈਨੀਆਂ ਦਾ ਭਲਾ ਨਹੀਂ ਸਾਧੂ ਗੁਰੂ ਨਾਨਕ ਦੇਵ ਮਹਾਰਾਜ ਸਰਬਤ 84 ਲੱਖ ਜੀ ਜੰਤੂ ਇਹਨਾਂ ਲੋਕਾਂ ਦਾ ਮਹਾਰਾਜ ਭਲਾ ਮੰਗ ਰਹੇ ਇਹਨਾਂ ਲੋਕਾਂ ਦਾ ਭਲਾ ਮੰਗ ਰਹੇ ਫਿਰ ਇਹ ਜਿਹੜੇ ਦਸ ਗੁਰੂ ਸਨ ਸਭ ਦੇ ਸਾਂਝੇ ਗੁਰੂ ਹੋਏ ਨਾ ਤੇ ਆਪ ਜੀ ਨੇ ਹੁਣੇ ਸ਼ਬਦ ਵੀ ਸਰਵਨ ਕੀਤਾ ਮੈਂ ਚਾਰੇ ਕੁੰਡਾਂ ਪਾਲੀਆਂ ਤੁਧ ਜੇਵੜ ਨਾ ਸਾਈਆਂ ਜੋ ਸਾਈ ਛੇਤੀ ਵਿੱਚ ਵੀ ਹੈ ਤੇ ਉਹੀ ਸਾਈ ਸਤਿਗੁਰੂ ਗੁਰੂ ਨਾਨਕ ਜੀ ਹੈ ਪਰ ਤਤ ਦਸਾਂ ਗੁਰੂਆਂ ਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹੀ ਸਾਈ ਹਨ ਪ੍ਰਭ ਪਾਸ ਜਾਣ ਕੀ ਅਰਦਾਸ ਤੂੰ ਸੱਚਾ ਸਾਈ ਇਹ ਸੱਚਾ ਗੁਰੂ ਹੈ ਬਾਕੀ ਸਭ ਝੂਠੇ ਹਨ ਧਰਮ ਸਾਰੇ ਰਿਸਪੈਕਟਡ ਸਤਿਗੁਰੂ ਦਸ ਗੁਰੂ ਸਾਹਿਬਾਨਾਂ ਨੇ ਕਿਸੇ ਧਰਮ ਦੀ ਨਿੰਦਿਆ ਨਹੀਂ ਕੀਤੀ ਗੁਰੂ ਨਾਨਕ ਨੇ ਕਿਹਾ ਜੇ ਹਿੰਦੂ ਹੈ ਪੱਕਾ ਹਿੰਦੂ ਬਣ ਜੇ ਤੂੰ ਮੁਸਲਮਾਨ ਹੈ ਪੱਕਾ ਮੁਸਲਮਾਨ ਜੇ ਤੂੰ ਈਸਾਈ ਹੈ ਪੱਕਾ ਈਸਾਈ ਬਣ ਫਿਰ ਸਤਿਗੁਰੂ ਜੀ ਨੇ ਜੋ ਸਭ ਤੋਂ ਉੱਤਮ ਧਰਮ
ਉਹ ਤੇਰਾ ਮਾਨਸ ਕੀ ਜਾਤ ਸਦਾ ਇੱਕੇ ਪਹਿਚਾਣ। ਕਹਿੰਦੇ ਜਿਹੜੇ ਸਭ ਤੋਂ ਵੱਡਾ ਧਰਮ ਹੈ ਨਾ ਉਹ ਹੈ ਇਨਸਾਨੀਅਤ ਦਾ ਧਰਮ। ਤੇ ਤਲਗੀਆਂ ਵਾਲੇ ਪਾਤਸ਼ਾਹ ਜਿਹੜੇ ਸੰਸਾਰ ਵਿੱਚ ਤਈ ਪ੍ਰਕਾਸ਼ ਹਮਾਰਾ ਪਿਓ ਪਟਨਾ ਸ਼ਹਿਰ ਵਿਖੇ ਬਵ ਲਿਓ। ਪਟਨਾ ਸ਼ਹਿਰ ਦੀ ਉਹ ਪਾਵਨ ਧਰਤੀ ਜਿਸ ਧਰਤੀ ਨੂੰ ਸਤਿਗੁਰੂ ਜੀ ਨੇ ਭਾਗ ਲਗਾਏ ਤੇ ਅਕਾਲ ਪੁਰਖ ਦੇ ਹੁਕਮ ਅਨੁਸਾਰ ਸਤਿਗੁਰੂ ਪ੍ਰਗਟ ਹੋਏ। ਜਦੋਂ ਸਤਿਗੁਰੂ ਪੂਰਵਲੇ ਜਨਮ ਹੇਮਕੁੰਟ ਸਾਹਿਬ ਦੁਸ਼ਟ ਦਮਨ ਦੇ ਰੂਪ ਵਿੱਚ ਮਹਾਰਾਜ ਤਪੱਸਿਆ ਕਰ ਰਹੇ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਇੱਕ ਸਾਲ ਨਹੀਂ, ਦੋ ਸਾਲ ਨਹੀਂ, ਹਜ਼ਾਰਾਂ ਸਾਲ ਨਹੀਂ, ਗੁਰੂ ਪਿਆਰਿਓ 40 ਲੱਖ ਬਰਸ ਮਹਾਰਾਜ ਨੇ ਹੇਮਕੁੰਟ ਸਾਹਿਬ ਦੀ ਪਾਵਨ ਧਰਤੀ ਤੇ ਉਸ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਦੀ ਆਰਾਧਨਾ ਕੀਤੀ। ਚੁਭੀ ਰਹੀ ਸੁਰਤ ਪ੍ਰਭ ਚਰਨਾਂ ਨੂੰ, ਜੋ ਸਤਿਗੁਰ ਜੀ ਅਕਾਲ ਪੁਰਖ ਦੇ ਚਰਨਾਂ ਨਾਲ ਜੁੜੇ ਤੇ ਅਕਾਲ ਪੁਰਖ ਨੇ ਦੁਸ਼ਟ ਦਮਨ ਨੂੰ ਦਰਸ਼ਨ ਦਿੱਤੇ ਖਾਲਸੇ ਦੇ ਰੂਪ ਵਿੱਚ, ਜੋ ਅੱਜ ਆਪਾਂ ਪੰਜ ਪਿਆਰੇ ਸਿੰਘ ਸਾਹਿਬਾਨ ਦੇਖਦੇ ਨਾ ਕਿ ਪੀਲੇ ਚੋਲੇ ਪਾਏ, ਨੀਲੀਆਂ ਦਸਤਾਰਾਂ ਸਜਾਈਆਂ, ਪੰਜ ਸਰਕਾਰ ਪੂਰੇ ਪਿਆਰ ਵਰ ਪਿਆਰ, ਉਸ ਰੂਪ ਦੇ ਵਿੱਚ ਅਕਾਲ ਪੁਰਖ ਨੇ ਦੁਸ਼ਟ ਦਮਨ ਨੂੰ ਦਰਸ਼ਨ ਦਿੱਤੇ ਤੇ ਕਿਹਾ ਦੁਸ਼ਟ ਦਮਨ ਆਪਣੀ ਸੰਸਾਰ ਤੇ ਜਾਓ ਤੇ ਜਾ ਕੇ ਇਹ ਖਾਲਸਾ ਤਿਆਰ ਕਰੋ। ਤੇ ਦੁਸ਼ਟ ਦਮਨ ਹੱਥ ਜੋੜ ਕੇ ਅਕਾਲ ਪੁਰਖ ਦੇ ਚਰਨਾਂ ਬੇਨਤੀ ਕਰ ਰਹੇ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੇਂ ਚਿਤ ਨਾ ਪਇਓ ਹਮਰੋ ਆਵਣ ਕਹਿ। ਕਹਿੰਦੇ ਸਤਿਗੁਰੂ ਸਾਨੂੰ ਸੰਸਾਰ ਤੇ ਨਾ ਭੇਜੋ, ਆਪ ਜੀ ਦੇ ਚਰਨਾਂ ਨਾਲ ਮੇਰੀ ਪੀੜ ਜੁੜੀ ਹੋਈ ਹੈ, ਮੈਨੂੰ ਕੁਝ ਨਹੀਂ ਚਾਹੀਦਾ, ਰਾਜ ਨਾ ਚਾਹੂ, ਮੁਕਤ ਨਾ ਚਾਹੂ, ਮਨ ਪ੍ਰੀਤ ਚਰਨ ਕਮਲਾਰੇ। ਕਹਿੰਦੇ ਮਹਾਰਾਜ ਮੈਨੂੰ ਦੁਨੀਆਂ ਦਾ ਰਾਜ ਨਹੀਂ ਚਾਹੀਦਾ, ਮੈਨੂੰ ਕੇਵਲ ਆਪ ਜੀ ਦੇ ਚਰਨਾਂ ਦੀ ਪ੍ਰੀਤ ਚਾਹੀਦੀ ਹੈ। ਦਮ ਦਮ ਸਦਾ ਸੰਭਾਲ ਦਾ ਦਮ ਨਾ ਬਿਰਸਾ ਜਾਏ। ਪਰ ਅਕਾਲ ਪੁਰਖ ਨੇ ਦੁਸ਼ਟ ਦਮਨ ਕਿਹਾ, ਦੁਸ਼ਟ ਦਮਨ ਜੋ ਮੇਰਾ ਮਿਸ਼ਨ ਹੈ, ਜਿਹੜਾ ਮੈਂ ਗੁਰੂ ਨਾਨਕ ਨੂੰ ਦੇ ਕੇ ਸੰਸਾਰ ਵਿੱਚ ਭੇਜਿਆ ਸੀ, ਮੇਰੀ ਜੋਤ, ਮੇਰਾ ਰੂਪ, ਉਹ ਹੁਣ ਮਿਸ਼ਨ ਨੂੰ ਪੂਰਾ ਕਰਨ ਦਾ ਜੋ ਆਪ ਜੀ ਦੀ ਡਿਊਟੀ ਲਗਾਈ ਜਾਂਦੀ। ਤੇ ਦੁਸ਼ਟ ਦਮਨ ਨੇ ਅਕਾਲ ਪੁਰਖ ਦਾ ਹੁਕਮ ਮੰਨ ਕੇ ਫਿਰ ਪਟਨਾ ਸਾਹਿਬ ਵਿੱਚ ਸਤਿਗੁਰੂ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜਿਹਨਾਂ ਦੇ ਘਰ ਅਵਤਾਰ ਧਾਰਿਆ। ਸੋ ਗੁਰੂ ਪਿਆਰਿਓ, ਆਪਾਂ ਜਿਸ ਤਰ੍ਹਾਂ ਵੇਖਿਆ ਜੋ ਪਟਨਾ ਸਾਹਿਬ ਦੀ ਪਾਵਨ ਧਰਤੀ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਸਾਜੀ ਦਾ ਪ੍ਰਕਾਸ਼ ਪੁਰਬ ਸ਼ਤਾਬਦੀ 350 ਸਾਲਾਂ ਕਿਤਨੇ ਚਾਅ ਉਤਸ਼ਾਹ ਨਾਲ ਮਨਾਈ ਗਈ, ਜੋ ਦੇਸ਼ਾਂ ਵਿਦੇਸ਼ਾਂ ਚੋਂ ਸਾਰੇ ਸੰਸਾਰ ਚੋਂ ਸੰਗਤਾਂ ਨੇ ਆ ਕੇ ਸ੍ਰੀ ਪਟਨਾ ਸਾਹਿਬ ਦੀ ਪਾਵਨ ਧਰਤੀ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਨਾਲ ਨਤਮਸਤਕ ਹੋਏ। ਸਾਰੇ ਸੰਸਾਰ ਵਿੱਚ ਜੋ ਕਲਗੀਆਂ ਵਾਲੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਤੇ ਮਨਾਇਆ ਜਾ ਰਿਹਾ, ਜੋ ਸਿੰਘ ਸਾਹਿਬਾਨ ਗਿਆਨੀ ਇਕਬਾਲ ਸਿੰਘ ਜੀ ਜਿਨ੍ਹਾਂ ਨੇ ਸਿੱਖ ਪੰਥ ਨੇ ਸਾਰੇ ਸੰਸਾਰ ਨੂੰ, ਕਿਉਂਕਿ ਜੋ ਸੇਵਕ ਕੋ ਸੇਵਾ ਬਨ ਆਈ ਹੁਕਮ ਬੋਝ ਪਰਮ ਪਦ ਪਾਈ, ਸੇਵਾ ਬਣਿਆ ਨਹੀਂ ਕੀਤੀ, ਪਰ ਜੋ ਸੇਵਾ ਸ੍ਰੀ ਨਿਤੀਸ਼ ਕੁਮਾਰ ਨੇ ਕੀਤੀ ਉਹ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਤੇ ਉਹਨੇ ਬੜੇ ਮਹਾਰਾਜ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ ਨੇ ਗਰੀਬਾਂ ਨੂੰ ਸੇਵਾ ਬਖਸ਼ ਕੀਤੀ, ਗਰੀਬਾਂ ਨੂੰ। ਸੋ ਗੁਰੂ ਪਿਆਰਿਓ, ਸਾਡੇ ਇਹ ਸ਼ਤਾਬਦੀਆਂ ਮਨਾਈਆਂ, ਸਾਧੂ ਜੀ ਦੇ ਪ੍ਰਕਾਸ਼ ਪੁਰਬ ਮਨਾਏ ਤਾਂ ਸਫਲੇ ਹਨ ਜੇ ਆਪਾਂ ਸਾਧੂ ਜੀ ਦੇ ਉਪਦੇਸ਼ ਨੂੰ ਮੰਨੀਏ, ਸਾਧੂ ਜੀ ਦੇ ਉਪਦੇਸ਼ ਤੇ ਚੱਲੀਏ, ਗੁਰੂ ਦਾ ਬਚਨ
ਬਸੇ ਜੀ ਨਾਲ। ਤੇਰਾ ਗੁਰੂ ਦਾ ਜਿਹੜਾ ਬਚਨ ਹੈ, ਨਾਮ ਹੈ, ਬਾਣੀ ਹੈ, ਉਹ ਆਪਣਾ ਹਿਰਦੇ ਵਿੱਚ ਵਸਾਈਏ। ਹਿਰਦੇ ਵਿੱਚ ਵਸਾ ਕੇ ਸੁਣਿਆ ਮੰਨਿਆ ਮਨ ਕੀਤਾ ਭਾਉ। ਆਪਾਂ ਭਾਉ ਦੇ ਨਾਲ ਪਿਆਰ ਦੇ ਨਾਲ ਗੁਰੂ ਚਰਨ ਬੈਠੇ ਨਾ, ਗੁਰੂ ਪ੍ਰਤੀ ਸਾਡੀ ਸ਼ਰਧਾ ਵੀ ਹੈ, ਸਤਿਕਾਰ ਵੀ ਹੈ, ਪਿਆਰ ਵੀ ਹੈ, ਪਰ ਉਹ ਪਿਆਰ ਆਪਾਂ ਗੁਰੂ ਦੇ ਚਰਨਾਂ ਨਾਲ ਜੁੜ ਕੇ ਮਨ ਵਿੱਚ ਸਤਿਗੁਰ ਕੇ ਪਾਸ ਇਸ ਦੇ ਵਿੱਚ ਕਾਰਜ ਰਾਤ ਆਪਾਂ ਮਾੜੇ ਦੇ ਚਰਨਾਂ ਨਾਲ ਜੁੜੀਏ। ਤੇ ਜਿਸ ਤਰ੍ਹਾਂ ਗੁਰੂ ਕੇ ਪਿਆਰੇ ਜਿਨ੍ਹਾਂ ਦੀ ਉਡੀਕ ਕੋਈ ਜਨ ਹਰ ਸੁਣ ਦੇਵੇ ਜੋਰ, ਚਰਨ ਕਹੋ ਬਤੋ ਸਵਰਸਨਾ ਦੀਜੇ ਪ੍ਰਾਣ ਨਕੋਰ। ਮੇਰੀ ਮੁਰਾਦ ਜੋ ਸਿੱਖ ਪਾਉਂਦੇ ਅਨਮੋਲ ਰਤਨ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ, ਜਿਨ੍ਹਾਂ ਦੀ ਸੰਗਤਾਂ ਬੜੇ ਪਿਆਰ ਨਾਲ ਉਡੀਕ ਕਰ ਰਹੀਆਂ ਸਨ, ਉਹ ਵੀ ਸੰਗਤਾਂ ਵਿੱਚ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਪਹੁੰਚ ਚੁੱਕੇ ਹਨ। ਸੋ ਕੇਵਲ ਦੋ ਮਿੰਟਾਂ ਵਿੱਚ ਸਮਾਪਤੀ, ਫਿਰ ਆਪਾਂ ਉਹਨਾਂ ਨੇ ਸਾਨੂੰ ਗੁਰੂ ਦੀ ਸ਼ਰਨ ਚ, ਗੁਰੂ ਸ਼ਰਨ ਚ ਬੈਠੇ ਹਾਂ, ਸਤਿਗੁਰੂ ਆਇਓ ਸ਼ਰਨ ਤੁਹਾਰੀ, ਸਤਿਗੁਰੂ ਦੀ ਸ਼ਰਨ ਵਿੱਚ ਬੈਠੇ ਹਾਂ। ਮਿਲੇ ਸੂਖ ਨਾਮ ਹਰ ਸੋਭਾ, ਹਰ ਇਨਸਾਨ ਚਾਹੁੰਦਾ ਕਿ ਮੈਂ ਸੁਖੀ ਹੋਵਾਂ, ਪਰ ਇਹ ਸੁਖ ਕਿੱਥੋਂ ਮਿਲਣੇ? ਜਦੋਂ ਨਾਮ ਜਪਾਂਗੇ। ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਏ ਅਮਾਰੀ, ਚਿੰਤਾਵਾਂ ਜੋ ਇਨਸਾਨ ਚਿੰਤਾਵਾਂ ਹੀ ਕਰਿਆ, ਕੋਈ ਤਨ ਕਰਕੇ, ਕੋਈ ਮਨ ਕਰਕੇ, ਕੋਈ ਤਨ ਕਰਕੇ, ਪਰ ਇਹ ਸਾਰੀਆਂ ਚਿੰਤਾਵਾਂ ਹੁਣ ਆਪਾਂ ਜਿਹੜੀ ਡਿਊਟੀ ਹੈ ਉਹ ਭਾਈ ਗੁਰਸ਼ਰਨ ਸਿੰਘ ਜੀ ਲਗਾਉਣੀ ਕਿ ਗੁਰੂ ਸ਼ਰਨਾਂ ਵਿੱਚ ਸਾਨੂੰ ਪੱਕਾ ਜੋੜੋ, ਪੂਰਾ ਸਭ ਅਰਾਧਿਆ ਪੂਰਾ ਜਾਤਾ ਨਾਓ, ਨਾਨਕ ਪੂਰਾ ਪਾਇਆ ਪੂਰੇ ਕਹਿੰਦੇ ਬਜ਼ੁਰਗ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡਾ ਗੁਰੂ ਹੈ, ਗੁਰੂ ਹੈ। ਇੱਕ ਵਾਰੀ ਅਰਦਾਸ ਕਰਦੇ ਹਾਂ ਤੇ ਨਹੀਂ ਪੂਰੀ ਪਈ, ਫਿਰ ਦੂਜੀ ਵਾਰੀ ਕਰਦੇ ਹਾਂ ਫਿਰ ਨਹੀਂ ਪੂਰੀ ਪਈ, ਫਿਰ ਤੀਜੀ ਵਾਰੀ ਆਪਾਂ ਕਿਸੇ ਹੋਰ ਦੇ ਚਰਨਾਂ 'ਚ ਬੈਠੇ ਨੇ। ਸੋ ਗੁਰੂ ਪਿਆਰੇ ਗੁਰੂ ਪਰਮੇਸ਼ਰ ਇੱਕੋ ਜਾਣ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਤ ਪੁਰਖ ਜਿਨ ਜਾਣੇ ਆ, ਸਤਿਗੁਰ ਤਿਸਕਾ ਨਾਓ ਤਿਸਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਓ। ਸੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨਾਂ ਦਾ ਕੁਤਾਨ ਕੁਤਾਨ ਧੰਨਵਾਦ, ਚੜ੍ਹਦੀ ਕਲਾ ਨੌਜਵਾਨ ਸਭਾ ਸੁਸਾਇਟੀ ਦਾ ਧੰਨਵਾਦ, ਤੇ ਮੇਰੇ ਵੀਰ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ, ਇਹਨਾਂ ਦਾ ਧੰਨਵਾਦ ਜੀ ਆਇਆਂ ਨੂੰ, ਤੇ ਨਾਲ ਜੋ ਸਟੇਜ ਦੀ ਸੇਵਾ ਕਰ ਰਹੇ ਐਡਵੋਕੇਟ ਸਰਦਾਰ ਗੋਵਿੰਦ ਸਿੰਘ ਜੀ ਪੋਥੀ, ਇਹਨਾਂ ਦਾ ਵੀ ਦਾਸ ਵੱਲੋਂ, ਸੁਸਾਇਟੀ ਵੱਲੋਂ, ਇਲਾਕੇ ਵੱਲੋਂ ਵੀ ਧੰਨਵਾਦ। ਸੋ ਮਹਾਰਾਜ ਕਿਰਪਾ ਕਰੇ, ਬਖਸ਼ ਕਰੇ, ਆਓ ਇੱਕ ਵਾਰੀ ਕਲਗੀਆਂ ਵਾਲੇ ਪਾਤਸ਼ਾਹ ਦੀ ਜੈ ਜੈਕਾਰ ਕਰੀਏ, ਫਿਰ ਸਮਾਪਤੀ, ਫਿਰ ਕੋਈ ਰਸਨਾ ਵਾਂਝੀ ਨਾ ਰਹਿਣਾ, ਕਿਉਂਕਿ ਮਹਾਰਾਜ ਕਹਿੰਦੇ ਭਾਈ ਪ੍ਰਾਪਤ ਮਾਨਸ ਦੇ ਹੋਰੀਆ ਗੋਬਿੰਦ ਮਿਲਣ ਦੀ, ਇਹ ਤੇਰੀ ਵਰੀਆ, ਇਹੀ ਵੇਲਾ ਹੈ ਜੋ ਆਪਾਂ ਗੋਬਿੰਦ ਨਾਲ ਪਰਮਾਤਮਾ ਨਾਲ ਮਿਲਾਪ ਕਰ ਸਕਦੇ। ਫਿਰ ਨਹੀਂ ਪਤਾ ਪਿਛਲੇ ਜਨਮ ਕੀ ਸੀ, ਆਉਣ ਵਾਲੇ ਜਨਮ ਕੀ ਬਣਨਾ ਨਹੀਂ ਪਤਾ, ਪਰ ਹੁਣ ਤਾਂ ਸੋਚੀ ਨਾ। ਹੁਣ ਗਿਆਨ ਮਹਾਰਾਜ ਨੇ ਦਿੱਤਾ ਗਿਆਨ ਅੰਜਨ ਗੁਰਦੀਆ, ਅਗਿਆਨ ਅੰਧੇਰ ਦੇ ਨਾਲ ਹਰ ਕਿਰਪਾ ਤੇ ਸੰਤ ਭੇਟਿਆ ਨਾਨਕ। ਜਿਹੜੇ ਸੰਤ ਕੀਤੀਆਂ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ, ਦਾਸ ਦੇ ਸੰਤ ਨਹੀਂ, ਕੋਈ ਕਥਾ ਵਾਚੇ ਨਹੀਂ, ਦਾਸ ਤਾਂ ਆ ਸੰਤਾਂ ਦੀ ਚਰਨਾਂ ਦੀ ਧੂੜ ਦਾ ਚਿੰਕਾ ਬਰਾਬਰ ਨੇ। ਸੋ ਆਓ ਪਹਿਲਾਂ ਦਾਸ ਬੋਲੀਦਾ, ਇਹ ਸਾਰੀਆਂ ਸੰਤਾਂ ਨੇ ਰਸਨਾਂ ਨੂੰ ਪਵਿੱਤਰ ਕਰਨਾ ਜੀ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ, ਧੰਨ ਹੈ। ਸਾਰੀ ਸੰਗਤਾਂ ਕਰੋ ਪਵਿੱਤਰ ਰਸਨਾਂ ਨੂੰ ਜੀ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ, ਧੰਨ ਹੈ। ਸੰਗਤਾਂ ਦੀ ਆਵਾਜ਼ ਬੜੀ ਮਤਮ, ਗੁਰੂ ਚਰਨਾਂ ਕਿੰਨੇ ਚਿਰ ਦੇ ਆਦਿ ਬੈਠੇ ਹੋ, ਆਪਾਂ ਦੁਨਿਆਵੀ ਤੌਰ ਤੇ
ਜਦੋਂ ਸਾਡੇ ਮੋਬਾਈਲ ਦੀ ਬੈਟਰੀ ਡਾਊਨ ਹੋ ਜਾਂਦੀ ਆਪਾਂ ਰੀਚਾਰਜ ਕਰਦੇ ਹਾਂ ਤੇ ਸਤਿਗੁਰੂ ਤਿੰਨਾਂ ਦੇ ਚਰਨਾਂ 'ਚ ਬੈਠੇ ਹਾਂ ਸਭ ਕਿਸੇ ਬਖਸ਼ਿਸ਼ਾਂ ਲੈ ਰਹੇ ਅਸੀਸਾਂ ਲੈ ਰਹੇ ਤੇ ਅਜੇ ਤਾਂ ਸਾਡੀਆਂ ਬੈਟਰੀਆਂ ਚਾਰਜ ਨਹੀਂ ਹੋਈਆਂ ਸੋ ਸੰਗਤ ਜੀ ਬੋਲੋ ਜੇ ਇੱਥੇ ਨਹੀਂ ਬੋਲਾ ਅਵਰ ਕਾਜ ਤੇਰੀ ਕਿਤੇ ਨਾ ਕਾਮ ਮਿਲ ਸਾਧ ਸੰਗਤ ਸੰਗਤ ਕਿਉਂਕਿ ਵਿੱਚ ਸੰਗਤ ਹਰ ਪਰ ਵਸੇ ਜੀ ਉਹ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ ਸੰਗਤ ਬੈਠ ਕੇ ਆਪਾਂ ਜਦੋਂ ਰਸਨਾ ਨੂੰ ਗੁਰੂ ਚਰਨਾਂ ਦੀ ਵਡਿਆਈਆਂ ਕਰਾਂਗੇ ਤਾਂ ਸਾਡਾ ਜੀਵਨ ਸਾਡਾ ਇੱਥੇ ਬੈਠਣਾ ਸਫਲਾ ਨਹੀਂ ਤਾਂ ਆਇਆ ਲੰਗਰ ਛਕਿਆ ਰੌਣਕ ਮੇਲਿਆ ਦੇਖਿਆ ਘਰ ਚਲੇ ਗਏ ਤੇ ਕੁਝ ਨਹੀਂ ਲੈ ਕੇ ਗਏ ਸੋ ਦਾਸ ਦੀ ਬੇਨਤੀ ਝੋਲੀਆਂ ਭਰ ਕੇ ਲਿਜਾਓ ਕਿਉਂਕਿ ਇਹ ਉਹ ਠਾਕੁਰ ਸਤਿਗੁਰੂ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੋਤੇ ਜੋ ਬੋਲੇ ਇਆਂ ਉਆਂ ਸੱਚ ਹੋਵੇ ਸੋ ਕਿਰਪਾ ਕਰਕੇ ਬੋਲੋ ਇਹ ਦੀਵਾਨ ਦੀ ਸਮਾਧ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ ਤਨ ਕਹੋ ਸਭ ਤਨ ਕਹੋ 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 ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੀ ਚਰਨੀ ਲਾਵੋ ਆਪਣੀ ਚਰਨੀ ਲਾਵੋ ਆਪਣਾ ਨਾਮ ਜਪਾਵੋ ਆਪਣਾ ਨਾਮ ਜਪਾਵੋ ਆਪਣਾ ਦਰਸ਼ ਦਿਖਾਵੋ ਆਪਣਾ ਦਰਸ਼ ਦਿਖਾਵੋ ਨੈਣ ਮਾਂਜੇ ਤਰਸਦੇ ਕਲ ਪੈਸੇ ਦੀ ਦਾਲ ਇਹ ਭਾਵਨਾ ਬਣਾਈਏ ਤਾਂ ਕਿ ਸਾਡਾ ਇਹ ਜੀਵਨ ਜਿਹੜਾ ਪਰਮਾਤਮਾ ਸਾਧੂ ਦੇ ਚਰਨਾਂ ਦੇ ਮਿਲਾਪ ਨਾਲ ਮੰਤਵ ਲੈ ਲਏ ਪਰਪਸ ਲਈ ਆਪਾਂ ਇਸ ਸੰਸਾਰ ਤੇ ਆਇਆ ਉਹ ਮਿਸ਼ਨ ਵਿੱਚ ਆਪਾਂ ਸਫਲਾ ਹੋਈਏ ਸੋ ਦਾਸ ਪਾਸੋਂ ਸਾਧੂ ਜੀ ਦੇ ਬਚਨ ਦਾਸ ਦਾ ਕੋਈ ਬਚਨ ਨਹੀਂ ਸਾਧੂ ਜੀ ਦੇ ਬਚਨਾਂ ਦੀ ਆਪ ਨਾਲ ਸਾਂਝ ਪਾਉਂਦੇ ਆ ਇੱਕ ਨਹੀਂ ਅਨੇਕਾਂ ਗਲਤੀਆਂ ਹੋ ਗਈਆਂ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਤੇ ਆਪ ਸੰਗਤ ਅਤੇ ਬਖਸ਼ੀ ਰੂਹ ਭਾਈ ਗੁਰਸ਼ਰਨ ਸਿੰਘ ਜੀ ਬਖਸ਼ੇ ਹੋ ਗਏ ਬਖਸ਼ ਲੈਣਾ ਉਹ ਦੋਨਾਂ ਚੇਤਾਰਨਾ ਸੋ ਇੱਕ ਚੇਤਾਰਾ ਇਹਨਾਂ ਦੀ ਆਮਦ ਤੇ ਤਾਂ ਕਿ ਉਹ ਇਸੇ ਤਰ੍ਹਾਂ ਸਾਰੇ ਸੰਸਾਰ ਚ ਇਹਨਾਂ ਲੋਕਾਂ ਵਿੱਚ ਸਾਧੂ ਜੀ ਦੇ ਜੋ ਉਪਦੇਸ਼ ਹੈ ਉਹਨੂੰ ਦ੍ਰਿੜ ਕਰਦੇ ਰਹਿਣ ਦ੍ਰਿੜ ਕਰਵਾਉਂਦੇ ਰਹਿਣ ਤੇ ਨਾਲ ਜੋ ਸਾਧੂ ਕਲਗੀਆਂ ਵਾਲੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਸਾਡਾ ਮਨਾਇਆ ਸਫਲਾ ਤਾਂ ਕਿ ਜੇ ਆਪਾਂ ਗੁਰੂ ਵਾਲੇ ਬਣੀਏ ਕਿਉਂਕਿ ਮਾਰਗਨ ਨੇ ਗੁਰੇ ਕਾ ਨਾਉਂ ਹੈ ਬੁਰਾ ਜਿਹਨਾਂ ਨੇ ਅੰਮ੍ਰਿਤ ਨਹੀਂ ਛਕਿਆ ਠੰਡੇ ਬਾਲੇ ਦਾ ਅੰਮ੍ਰਿਤ ਛਕ ਕੇ ਸਾਧੂ ਜੀ ਦੇ ਆਪਾਂ ਸੇਵਕ ਬੱਚੇ ਬਣੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜੋ ਉਪਦੇਸ਼ ਹਨ ਉਹਨਾਂ ਨੂੰ ਆਪਣੇ ਹਿਰਦੇ ਅੰਦਰ ਵਸਾਈਏ ਤਾਂ ਇਹ ਸਾਡਾ ਜੀਵਨ ਸਫਲਾ ਹੋਵੇਗਾ ਇਸੇ ਮਾਰਗ ਨੇ ਇਹ ਲੋਟ ਸੁਟੀਏ ਪਰ ਲੋਟ ਸੁਹੇਲੇ ਨਾਨਕ ਹਰ ਪ੍ਰਭ ਆਪੇ ਮੇਰੇ ਆਓ ਜਕਾਰਾ ਚੜ੍ਹਦੀ ਕਲਾ ਦਾ ਜਿਹੜੇ ਘਰਾਂ ਸੰਗਤਾਂ ਸੋ ਗਈਆਂ ਜਾਂ ਲੰਮੇ ਪਈਆਂ ਰਜਾਈਆਂ ਉਹ ਗੁਰੂ ਚਰਨਾਂ ਚ ਆ ਜਾਣ ਗੁਰੂ ਦੀ ਸ਼ਰਨ ਵਿੱਚ ਆ ਜਾਣ ਤਾਂ ਕਿ ਇਹ ਜਿਹੜਾ ਲਾਹਾ ਤੇ ਸਾਲ ਬਾਅਦ ਇੱਥੇ ਮਿਲਣਾ ਬਾਕੀ ਗੁਰੂ ਚਰਨਾਂ ਤਾਂ ਲਾਹਾ ਲੈਂਦੇ ਹਾਂ ਪਰ ਇਹ ਜਿਹੜਾ ਉਦਮ ਉਪਰਾਲਾ ਕੀਤਾ ਚੜ੍ਹਦੀ ਕਲਾ ਸੁਸਾਇਟੀ ਨੇ ਸੋ ਮਹਾਰਾਜ ਇਹਨਾਂ ਦੇ ਵਿੱਚ ਚੜ੍ਹਦੀ ਕਲਾ ਵਰਤ ਕਰੇ ਆਓ ਪਰਵਾਂ ਜੈਕਾਰਾ ਬੋਲੇ ਸੋ ਨਿਹਾਲ ਜੈਕਾਰੇ ਦਾ ਜਵਾਬ ਮਿਲ ਆਇਆ ਕਹਿੰਦੇ ਆਪਾਂ ਖਾਲਸਾ ਖਾਲਸਾ ਮਾਰੀਆਂ ਤੇ ਬੋਲੇ ਸੋ ਨਿਹਾਲ ਉਹੀ ਨਿਹਾਲ ਹੋਏਗਾ ਜਿਹੜਾ ਬੋਲੇਗਾ ਤੇ ਸਾਧੂ ਨੇ ਆਪਣੀ ਨਹੀਂ ਅਕਾਲ ਪੁਰਖ ਉਸ ਕੀਤੀ ਸੋ ਆਓ
ਇੱਕ ਜੈਕਾਰਾ ਪਰਮੀ ਦਾ ਸੰਗਤਾਂ ਦੀਆਂ ਪਿੱਛੀਆਂ ਵੀ ਬੈਠੀਆਂ ਮੇਰੇ ਵੀ ਐਡਵੋਕੇਟ ਸੁਖਿੰਦਰ ਸਿੰਘ ਜੀ ਪੁੱਤਰੀ ਸਾਡੀ ਨੇ ਬੇਨਤੀ ਨਹੀਂ ਕੀਤੀ ਕਈ ਵਾਰੀ ਕਿ ਅੱਗੇ ਆ ਜਾਓ ਮਹਾਰਾਜ ਦੇ ਚਰਨਾਂ ਚ ਕੋਈ ਮੰਤਰੀ ਹੋਵੇ ਕੋਈ ਰਾਜਨੀਤੀ ਮੰਤਰੀ ਹੋਵੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਜਦੋਂ ਆ ਜਾਵੇ ਲੋਕੀ ਅੱਗੇ ਅੱਗੇ ਭਜਦੇ ਇਹਨੂੰ ਮਿਲੀਏ ਇਹਦੇ ਕੋਲ ਬੈਠੀਏ ਪਰ ਜਿਹੜਾ ਜੀਨ ਦੁਨੀਆਂ ਦਾ ਮਾਲਕ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਤਾਂ ਲੋਕੀ ਦਾ ਉਹਦੇ ਕੋਲ ਬੈਠਣ ਦਾ ਭਾਈ ਯਤਨ ਨਹੀਂ ਕਰਦੇ ਸੋ ਆਓ ਜੈਕਾਰਾ ਪਰਮੀ ਆਵਾਜ਼ ਬੋਲੇ ਸੋ ਨਿਹਾਲ ਆਓ ਹੁਣ ਫਤਿਹ ਵਿੱਚ ਲੀਨਾ ਬੁਲਾਉਣਾ ਰਾਜਵਾਜ ਕੇ ਫਤਿਹ ਪ੍ਰਵਾਨ ਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸਾਂਝ ਪਾ ਰਹੇ ਸਨ ਬਹੁਤ ਬਹੁਤ ਧੰਨਵਾਦ ਹੈ ਜੀ ਦੋ ਤਿੰਨ ਜੋ ਸਨਮਾਨ ਦਿੱਤੇ ਜਾਣੇ ਹਨ ਉਸ ਤੋਂ ਬਾਅਦ ਜਿਹਨਾਂ ਦੀ ਸਾਨੂੰ ਲੰਬੇ ਸਮੇਂ ਤੋਂ ਉਡੀਕ ਸੀ ਮੇਰੀ ਮੁਰਾਦ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਪੰਥ ਦੀ ਭਾਈ ਗੁਰਸ਼ਰਨ ਸਿੰਘ ਜੀ ਉਹ ਪਹੁੰਚ ਚੁੱਕੇ ਹਨ ਉਹਨਾਂ ਨੇ ਵੀ ਆਪਣਾ ਸਮਾਂ ਲਗਾਉਣਾ ਹੈ ਤਾਂ ਜਗੀਰ ਸਿੰਘ ਜੀ ਲੰਬੜਦਾਰ ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਦਰੋਂ ਬਖਸ਼ਿਆ ਸੀਸਾ ਭਰਿਆ ਸਨਮਾਨ ਹਾਸਲ ਕਰਨ ਕਮਲਜੋਤ ਸਿੰਘ ਜੀ ਹੈਪੀ ਬੀਜੇਪੀ ਯੁਵਾ ਆਗੂ ਅਸ਼ੋਕ ਸਰੀਨ ਹਿੱਕੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਆਪਣਾ ਸਨਮਾਨ ਹਾਸਲ ਕਰਨ ਸਨਮਾਨ ਦੇਣ ਲਈ ਬੇਨਤੀ ਕਰਾਂਗਾ ਬਾਬਾ ਜਸਵਿੰਦਰ ਸਿੰਘ ਜੀ ਅਤੇ ਮਹੱਲਾ ਪ੍ਰਧਾਨ ਸਰਦਾਰ ਹਰਚਰਨ ਸਿੰਘ ਜੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਜਾਣ ਅਸ਼ੋਕ ਸਰੀਨ ਹਿੱਕੀ ਜੀ ਬੀਜੇਪੀ ਯੁਵਾ ਆਗੂ ਬੋਲੇ ਸੋ ਨਿਹਾਲ ਸਰ ਗੁਰਤੇਜਪਾਲ ਸਿੰਘ ਗੁਰੀ ਉਹਨਾਂ ਨੂੰ ਵੀ ਬੇਨਤੀ ਹੈ ਉਹਨਾਂ ਨੂੰ ਵੀ ਗੁਰੂ ਦਰੋਂ ਬਖਸ਼ਿਆ ਸੀਸਾ ਭਰਿਆ ਸਨਮਾਨ ਦਿੱਤਾ ਜਾਵੇਗਾ ਗੁਰਤੇਜਪਾਲ ਸਿੰਘ ਗੁਰੀ ਬੇਨਤੀ ਹੈ ਕਿ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਜਿਹਨਾਂ ਦੇ ਨਾਮ ਲਏ ਗਏ ਹਨ ਜਲਦੀ ਤੋਂ ਜਲਦੀ ਆਪਣਾ ਸਨਮਾਨ ਹਾਸਲ ਕੀਤਾ ਜਾਵੇ ਤਾਂ ਕਿ ਜਥਾ ਕੀਰਤਨ ਪ੍ਰਾਰੰਭ ਕਰ ਸਕੇ ਬੋਲੇ ਸੋ ਨਿਹਾਲ ਸਰਦਾਰ ਗੁਰਤੇਜਪਾਲ ਸਿੰਘ ਗੁਰੀ ਜੀ ਬੋਲੇ ਸੋ ਨਿਹਾਲ ਇਸ ਸਾਰੇ ਸਮਾਗਮ ਦੀ ਮੀਡੀਆ ਕਵਰੇਜ ਲਈ ਉਚੇਚੇ ਤੌਰ ਤੇ ਵੀਰ ਰਮਨੀਤ ਸਿੰਘ ਆਏ ਹਨ ਜੋ ਅਕਸਰ ਸਾਰੇ ਸਮਾਗਮਾਂ ਦੀ ਨਿਸ਼ਕਾਮ ਕਵਰੇਜ ਕਰਦੇ ਹਨ ਬੋਲੇ ਸੋ ਨਿਹਾਲ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਵੀ ਧੰਨਵਾਦ ਜੋ ਵੀਰ ਵੀਡੀਓ ਬਣਾ ਰਹੇ ਹਨ ਦਾਸ ਨਾਂ ਨਹੀਂ ਜਾਣਦਾ ਉਹਨਾਂ ਦਾ ਵੀ ਧੰਨਵਾਦ ਹੈ ਜੀ ਬੋਲੇ ਸੋ ਨਿਹਾਲ ਜੋ ਸੰਗਤਾਂ ਦੇ ਵਿੱਚ ਇਲਾਕੇ ਦੇ ਡਾਇਨਾਮਿਕ ਆਗੂ ਸ਼੍ਰੀ ਰਜਿੰਦਰ ਬੇਰੀ ਜਿਨ੍ਹਾਂ ਉੱਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਜੋ ਹਰ ਗੁਰੂ ਦਰਬਾਰ ਦੇ ਵਿੱਚ ਪਹੁੰਚਦੇ ਹਨ ਵਿਧਾਇਕ ਬਣੇ ਹਨ ਉਹ ਵੀ ਗੁਰੂ ਦਰਬਾਰ ਵਿੱਚ ਨਤਮਸਤਕ ਹੋਣ ਲਈ ਆਏ ਹਨ ਜੀ ਆਇਆਂ ਨੂੰ ਜਿੰਨੇ ਕਦਮ ਆਪ ਜੀ ਚੱਲ ਕੇ ਆਏ ਉਹਨਾਂ ਦੇ ਨਾਲ ਮੇਰੇ ਵੀਰ ਗੁਰਮੀਤ ਸਿੰਘ ਅਤੇ ਹੋਰ ਆਗੂ ਆਇਆਂ ਨੂੰ ਸਾਰਿਆਂ ਨੂੰ ਜੀ ਆਇਆਂ ਜਗਜੀਤ ਸਿੰਘ ਜੀਤਾ ਜੀ ਉਹਨਾਂ ਨੂੰ ਵੀ ਬੇਨਤੀ ਹੈ ਮਨਪ੍ਰੀਤ ਸਿੰਘ ਬੱਬਰ ਜੀ ਰਜਿੰਦਰ ਬੇਰੀ ਜੀ ਨੂੰ ਬੇਨਤੀ ਹੈ ਕਿ ਉਹ ਗੁਰੂ ਦਰੋਂ ਬਖਸ਼ਿਆ ਸੀਸਾ ਭਰਿਆ ਸਨਮਾਨ ਹਾਸਲ ਕਰਨ ਬਿੱਟੂ ਧੀਰ ਜੀ ਮਨਪ੍ਰੀਤ ਜੀ ਗੁਰਮੀਤ ਸਿੰਘ ਜੀ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਆਪੋ ਆਪਣੇ ਸਨਮਾਨ ਹਾਸਲ ਕਰਨ ਜੀ ਬੋਲੇ ਸੋ ਨਿਹਾਲ ਜਗਜੀਤ ਸਿੰਘ ਗੀਤਾ ਜੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਗੁਰੂ ਦਰੋਂ ਬਖਸ਼ਿਆ ਸੀਸਾ ਭਰਿਆ ਸਨਮਾਨ ਹਾਸਲ ਕਰਨ ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਵਿੱਕੀ ਜੀ ਨੂੰ ਵੀ ਬੋਲੇ ਸੋ ਨਿਹਾਲ
बोले सुनेहा। सारियां दा बहुत बहुत धन्यवाद। सर जगमोहन सिंह जग्गी जी उन्हां नूं भी बेनती है कि वह भी अपना सम्मान हासिल करन। सर जगमोहन सिंह जग्गी जी बोले सुनेहा। बहुत ही सत्कार योग शख्सियत भाई गुरशरण सिंह जी, किसी जान पहचान के मुहताज नहीं, गुरु साहब की अपार बख्शिश है। आप जी अक्सर इन्होंने वख-वख टीवी चैनलों तो दर्शन करते हो, रोजाना ही कीर्तन की हाजिरी भरते हैं, जिथे सतगुरु जी की अपार बख्शिश के नाल गुरु का होका, गुरु नानक के नाम का होका घर घर पहुँचा रहे हैं, उत्थे समाज सेवा दे विच भी इन्हों का बहुत वड्डा योगदान है। ये अक्सर आप भी दस जन संगत में भी दसंगे, लुधियाना दे विच जिथे जरूरतमंदा की सहायता लिए कई यूनिट चला रहे हैं, उत्थे अखां दे मरीजां लिए भी इन्हां दा स्पैशल यूनिट है, जिथे असीं जिस तरह जानते हाँ कि अखां दे विच अगर किसी ने लैंस पवाना होवे तां हज़ारां रुपये खर्च हो जाते हैं, लेकिन भाई साहब के उद्यम उपराले गुरु साहब की कृपा के नाल ये जरूरतमंदा नूं सिर्फ जो लेंस का खर्चा है, एक पासे तुहाडे कोल डॉक्टर 30-40 हज़ार मंगते हैं, एक पासे 3-4-5 हज़ार के विच जो सेम लेंस वो पा के जरूरतमंदा की सेवा करते हैं। सतगुर बख्शिश करन, जिथे इन्हां कोल कीर्तन दीआं सेवावां लै रहे हैं उत्थे समाजिक सेवावां भी इसे तरह लेंदे रहन। बहुत बहुत धन्यवाद भाई साहब का जी आया नूं, जिन्ने कदम आप जी चल के आए। समागम की संपूर्णता हुण भाई साहब करनगे और धन्यवाद दास वालों समूह प्रबंधक कमेटी का, बाबा जसविंदर सिंह जी का, जिन्होंने रब वर्गियां संतां ने दर्शनां दी जो मौका दिता, जो समाप्ति ते स्टेज संचालन की सेवा गुरद्वारा प्रबंधक कमेटी के मीत प्रधान सरदार सुलोचन सिंह जी वो करनगे। दास वालों हुई भुलां दी माफी। वाहेगुरू जी का खालसा, वाहेगुरू जी की फतह। सो साधु दीआं जुड़ियां दा जो एडवोकेट सरदार दुरविंदर सिंह जी पोथी, जिन्होंने बड़े सुचजे ढंग नाल सेवा नवाई। सुदासा वालों चढ़दी कला सिंह सभा नौजवान सभा वालों धन्यवाद। आस करते हाँ अगे तो ही जदों इन्हों बेनती करांगे इसे तरह दासा नूं नवाजेंगे। सो इन्हों गुरु घर की बख्शिश भाव दिती जा रही है। सो महाराज कृपा करे, बख्शे करे, इसे तरह गुरु चरणां जुड़ के ये जिथे समाज भलाई दी कोई इन्हों को लोड़वंद पहुँच जाए, तो ये पेशे वजों जो महाराज की कृपा द्वारा वकील हैं इन्हां दी फ्री भी सेवा कर देंगे। सो ऐसे जिहड़े सिख पंथ दे महान सेवक साधु इन्हां नूं चढ़दी कला बख्शिश करे, नाम दीआं सीसां ते अपने चरणां दा प्यार बख्शिश करदा रहे। सो तिन्हां नूं गुरु घर दी बख्शिश से पाओ। बोले सुनिहाल श्री अकाल। सो धन्यवाद। सो आओ कीर्तन की आरंभता कर रहे हैं भाई सपाई गुरशरण सिंह जी लुधियाने वाले। वाहेगुरु जी का खालसा, वाहेगुरू जी।